ये तस्वीर तुसी देख रहे हो दिल्ली सिंघू बार्डर के नज़दीक दियाँ जिथे मलेरकोटला तो मुस्लिम भाईचारे के लोग रसद लैके लंगर लिए रसद लैके पहुँच चुके हैं। उन्होंने वालों अपने तरीके नाल इस अंदोलन की हमायत की जा रही है। तुसी देखा एक पासे असी वार वार गल करते हैं, एक पासे सरकार इस अंदोलन खालिस्तानी अंदोलन दिया ताकत एक दे कुछ कह कह के बदनाम कर दी, पर दूजे पासे हर वर्ग हर धर्म हर मजहब हर जात हर कबीले के लोग इस अंदोलन में अपना हिस्सा पाउन आ रहे हैं। ये जिहड़ियां तस्वीरां ये सिंघू बार्डर दियां जिथे मुस्लिम भाईचारे वालों लंगर की अज शुरुआत की जानी है, कई दिनों तो इतने सेवा कर भी रहे हैं तो होर रसद इन्हां दी इत्थे पहुँच चुकी है। तुसी देखो कि अपने नाल अपना समान लैके इस लंगर की तैयारी दे विच किस तरीके नाल ओहो अपना योगदान पा रहे। असीं उन्हां दे जिहड़े इत्थे पहुंचे आ उन्हां नाल गलबात भी करन की कोशिश करते हैं, उन्हां तो जानकारी लैंदे हैं कि हाँ जी कित्थों आए हो। हाँ जी मलेरकोटला पंजाब की एक जड़िया सरकार है ये जड़े कानून लेके आ रही है, इन्होंने बारे तो कहना देखो अभी खुद किसान है और किसान के नाम करे काले कानून ने जो तीन तरह के जो बिल बना के पहला पेश किया गया दोनों सदन के पास करवा के जो लोगों पेश किया गया सर, अगर उही खुश नहीं है तो जिन्हें खुशी के लिए अभी तलाश कर रहे हैं कि अभी इन्हों की खुशी के लिए कानून बनाए हैं, इन्हों मतलब असी आसानी देने के लिए कानून बनाए हैं, जो उही लोग खुद खुश नहीं है जिन्हें लिए कानून बनाए जा रहे हैं तोड़े माध्यम राही सरकार को अपील करते हैं कि साडा पंजाब का मंडी बोर्ड बड़ा स्ट्रोंग मंडी बोर्ड सिस्टम है, एज ए किसान उन्होंने किसी उसी स्टेट में ट्राई कर लो पहला जितने सिस्टम नहीं है, साडे किसानों के उपर कानून थोपन की कोशिश कर रही है। ये जदों कोई पगड़ीधारी अंदोलन करता है उसनों कह दें कि खालिस्तान की ताकत है, जदों सीए नूं लैके मुस्लिम भाईचारा अंदोलन कर रहा सी पूरे देश दे विच तां उत्थे कह रहे कि पाकिस्तानी शासन है, ये की शासन है इहदे पिछे सरकार अपनी जान नालों ज़्यादा अपने देश नूं नफरत करदे सब तो पहला असी बाई चॉइस इंडियन है, असी साडे पुरखियां नूं पूरा पूरा मौका मिलिया पाकिस्तान जाण दा जी, ठीक है जदों एक धर्म के नाम के उपर जो बंड हुई है इस देश की तो उदो साडे पुरखियां कोले भी पूरा पूरा मौका सी कि असीं पाकिस्तान जा सकते हैं, लेकिन भरा जी असीं अपने साडे पुरखियां ने पाकिस्तान जाण नालों ज़्यादा इस देश की इस मिट्टी के विच रह के इस देश नूं मुहब्बत करना ज़्यादा जरूरी समझे और असीं इस देश के विच अज रह रहे और असीं इस देश नूं अपनी जान नालों ज़्यादा प्यार करते हैं। जिहड़ी तुसीं गल करदे हो कि इहनूं कम्यूनिटी वाइज वंडण की कोशिश की जाती है तो नापाक ताकतां ने कुछ जिहड़ियां इस देश के वख वख रंगों नस्लों इस वक्त इस देश की गंगो जमनी तहजीब आपस वंडन की कोशिश कर रही ने, वो बार बार कदे किसी किसी सिख न किसी तरह का नाम दिंदियां ने, किसी मुसलमान किसी तरह नाम दें, किसी अच्छे देश भगत हिंदू नूं मेरे वीर नूं किसी अलग तरह का नाम दे के बदनाम करने की कोशिश कर रही ने। असी आम जनता नूं आम भरावां नूं अपील करते हैं कि असी हिंदू हो सकते हैं मुसलमान हो सकते हैं सिख हो सकते हैं, लेकिन सब तो पहला असी भारतीय हाँ और सब तो पहला असी इस देश के नागरिक हाँ। ਜਿਹੜਾ ਇਹ ਅੰਦੋਲਨ ਚੱਲ ਰਿਹਾ ਇਸ 'ਚ ਕਦੋਂ ਤੋਂ ਜਿਹੜੀ ਮਲੇਰਕੋਟਲੇ ਦੇ ਜਿਹੜਾ ਮੁਸਲਿਮ ਭਾਈਚਾਰਾ ਇਹਦੇ ਵੱਲੋਂ ਸਹਿਯੋਗ ਕਦੋਂ ਤੋਂ ਕੀਤਾ ਜਾ ਰਿਹਾ? ਡੇ ਫਸਟ ਤੋਂ ਸਾਡੇ ਮਲੇਰਕੋਟਲਾ ਤੋਂ ਅਲੱਗ ਅਲੱਗ ਜਥੇਬੰਦੀਆਂ ਅਲੱਗ ਅਲੱਗ ਸਾਡੇ ਨੌਜਵਾਨ ਭਰਾ ਇੱਥੇ ਆਪਣਾ ਮਲੇਰਕੋਟਲੇ ਤੋਂ ਤਾਬੂਨ ਲੈ ਕੇ ਇੱਥੇ ਆ ਰਹੇ ਨੇ ਅਤੇ ਸਾਡਾ ਮਲੇਰਕੋਟਲਾ ਨਵਾਬ ਸ਼ੇਰ ਖਾਨ ਦੀ ਧਰਤੀ ਹੈ ਜਿਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੇ ਹੱਕ ਦੇ ਵਿੱਚ ਸਾਦਾ ਨਾਰਾ ਮਾਰਿਆ ਸੀਗਾ, ਉਸ ਧਰਤੀ ਨੂੰ ਅਸੀਂ ਬਿਲੋਂਗ ਕਰਦੇ ਹਾਂ ਅਤੇ ਕੱਲ੍ਹ ਵੀ ਅਸੀਂ ਇੱਕ ਵੱਡੀ ਖੇਪ ਲੈ ਕੇ ਅਸੀਂ ਰਾਸ਼ਨ ਦੀ ਇੱਥੇ ਸਾਡੇ ਕਿਸਾਨ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਲਾਉਣ ਦੇ ਲਈ ਉੱਥੇ ਪਹੁੰਚੇ ਹਾਂ। ਇਹ ਜੇ ਮਤਲਬ ਇਹ ਸੰਘਰਸ਼ ਇਹ ਮੰਗਾਂ ਹਜੇ ਮੰਨੀਆਂ ਨਹੀਂ ਜਾਂਦੀਆਂ, ਸੰਘਰਸ਼ ਲੰਮਾ ਚੱਲਦਾ ਤਾਂ ਕੀ ਜਿਹੜਾ ਤੁਹਾਡਾ ਸਹਿਯੋਗ ਹੈ ਇਸੇ ਤਰ੍ਹਾਂ ਲੰਮੇ ਸਮੇਂ ਤੱਕ ਬਰਕਰਾਰ ਰਹੇਗਾ? ਅਸੀਂ ਖੁਦ ਕਿਸਾਨ ਔਰ ਬੀਇੰਗ ਫਾਰਮਰ ਅਸੀਂ ਇੱਥੇ ਜਿਹੜਾ ਹੈਗਾ ਪਾਰਟਿਸਪੇਟ ਕਰ ਰਹੇ ਹਾਂ, ਅਸੀਂ ਖੁਦ ਸਾਡੇ ਸਾਰੇ ਜਿੰਨੇ ਵੀ ਨੇ ਇਹ ਸਾਡੇ ਮਲੇਰਕੋਟਲਾ ਜਿਹੜੀ ਮੰਡੀ ਹੈ ਏਸ਼ੀਆ ਦੀਆਂ ਬੜੀਆਂ ਮੰਡੀਆਂ ਦੀ ਇੱਕ ਸਬਜ਼ੀ ਮੰਡੀ ਗਿਣੀ ਜਾਂਦੀ ਹੈ ਔਰ ਸਾਰੇ ਇਹ ਸਾਡੇ ਫਾਰਮਰ ਨੇ ਸਾਡੇ ਭਰਾ ਨੇ, ਸਬਜ਼ੀ ਮੰਡੀ ਮਲੇਰਕੋਟਲਾ ਦਾ ਬਹੁਤ ਵੱਡਾ ਤਾਬੂਨ ਹੈ ਜਿਹਦੇ ਤਾਬੂਨ ਦੇ ਨਾਲ ਅਸੀਂ ਅੱਜ ਇੱਥੇ ਤੁਹਾਡੇ ਕੋਲ ਪਹੁੰਚੇ ਹਾਂ ਔਰ ਅੱਗੇ ਵੀ ਜਿੰਨੀ ਜ਼ਰੂਰਤ ਹੋਊਗੀ ਇਨਸ਼ਾਅੱਲਾ ਤਾਲਾ ਸਾਡੀ ਸਬਜ਼ੀ ਮੰਡੀ ਤੋਂ ਔਰ ਸਾਡੇ ਭਾਈਚਾਰੇ ਦੀ ਤਰਫ ਤੋਂ ਸਾਡੇ ਸਮੂਹ ਹਿੰਦੂ ਮੁਸਲਿਮ ਸਿੱਖ ਭਾਈਚਾਰੇ ਤਰਫ ਤੋਂ ਮਲੇਰਕੋਟਲਾ ਦੀ ਤਰਫ ਤੋਂ ਇੱਥੇ ਤਾਬੂਨ ਦਿੱਤਾ ਜਾਂਦਾ। ਇਹ ਇੱਕ ਜਿਹੜੀ ਇਹ ਗੱਲ ਹੈ ਜਦੋਂ ਦੀ ਕੇਂਦਰ ਦੇ ਵਿੱਚ ਬੀਜੇਪੀ ਦੀ ਸਰਕਾਰ ਆਈ ਹੈ ਇਹ ਦੇਸ਼ ਨੂੰ ਕਦੇ ਜਾਤ ਦੇ ਨਾਂ 'ਤੇ ਕਦੇ ਧਰਮ ਦੇ ਨਾਂ 'ਤੇ ਕਦੇ ਦੋ ਪ੍ਰਾਂਤਾਂ ਨੂੰ ਆਪਸ 'ਚ ਲੜਾਉਣ ਦੀ ਕੋਸ਼ਿਸ਼ ਕਰ ਰਹੀ ਹੈ ਪਿਛਲੇ ਲੰਮੇ ਸਮੇਂ ਤੋਂ, ਪਹਿਲਾਂ ਹਰਿਆਣੇ ਅਤੇ ਪੰਜਾਬ 'ਚ ਵੀ ਵਖਰੇਵੇਂ ਪਾਏ ਜਾਂਦੇ, ਅੱਜ ਜਦੋਂ ਲੜਾਈ ਦਾ ਟਾਈਮ ਆਇਆ ਤਾਂ ਅਸੀਂ ਦੇਖਦੇ ਹਾਂ ਕਿ ਹਰਿਆਣਾ ਪੰਜਾਬ ਦੇ ਨਾਲ ਖੜਾ, ਤੁਸੀਂ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹਰਿਆਣੇ ਦੇ ਲੋਕਾਂ ਦਾ ਸਹਿਯੋਗ ਕਿਸ ਤਰੀਕੇ? ਹਰਿਆਣਾ ਮੈਂ ਦਿਲ
ਤੋਂ ਜਿੰਨਾ ਅਸੀਂ ਜਿੰਨੀ ਕਦਰ ਕਰ ਸਕੀਏ ਹਰਿਆਣਾ ਦੇ ਲੋਕਾਂ ਦੀ ਉੰਨੀ ਘੱਟ ਹੈ। ਕਿਤੇ ਦੁੱਧ ਦੀਆਂ ਛਬੀਲਾਂ ਲਗਾਈਆਂ ਨੇ ਸਾਡੇ ਭਰਾਵਾਂ ਨੇ, ਕਿਤੇ ਸਾਡੇ ਲਈ ਸਾਡੇ ਕਿਸਾਨ ਭਰਾਵਾਂ ਲਈ ਲੰਗਰ ਲਗਾਏ ਨੇ, ਔਰ ਬੇਸਿਕਲੀ ਇਸ ਚੀਜ਼ ਨੂੰ ਸਮਝ ਰਹੇ ਨੇ ਕਿ ਇਹ ਕਿਸੇ ਇੱਕ ਸਟੇਟ ਦਾ ਅੰਦੋਲਨ ਨਹੀਂ ਹੈ ਬਲਕਿ ਕਿਸਾਨ ਭਰਾਵਾਂ ਦਾ ਅੰਦੋਲਨ ਹੈ। ਇਸ ਕਰਕੇ ਛੋਟਾ ਭਰਾ ਵੱਡੇ ਭਰਾ ਨੂੰ ਸਹਿਯੋਗ ਦਿੰਦਾ ਨਜ਼ਰ ਆ ਰਿਹਾ ਇਸ ਪੂਰੇ ਅੰਦੋਲਨ ਦੇ ਦੌਰਾਨ, ਜੋ ਕਿ ਇੱਕ ਬਹੁਤ ਹੀ ਪੋਜ਼ਿਟਿਵ ਸਾਈਨ ਹੈ ਸਾਡੇ ਔਰ ਤੁਹਾਡੇ ਸਾਰਿਆਂ ਦੇ। ਠੀਕ ਹੈ ਜੀ, ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ, ਮਤਲਬ ਆਪਣੇ ਭਾਈਚਾਰੇ ਤਰਫੋਂ ਆਪਣੀ ਤਰਫੋਂ? ਉਹ ਜ਼ਰੂਰ, ਮੈਂ ਬੀਂਗ ਐ ਮੁਸਲਿਮ ਔਰ ਬੀਂਗ ਐਨ ਇੰਡੀਅਨ ਮੁਸਲਿਮ, ਮੈਂ ਸਾਡੀ ਸਰਕਾਰ ਨੂੰ ਇੱਕ ਬੇਨਤੀ ਕਰਨਾ ਚਾਹੂੰਗਾ ਕਿ ਸਰਕਾਰ ਕਿਸੇ ਇੱਕ ਧਰਮ ਦੇ ਲੋਕਾਂ ਦੀ ਨਹੀਂ ਹੁੰਦੀ ਹੈ, ਜਿਹੜੇ ਸਾਡੇ ਅਹੁਦੇ ਦੀ ਅਸੀਂ ਗਰਿਮਾ ਦੀ, ਜਦੋਂ ਸਾਡਾ ਦੇਸ਼ ਧਰਮ ਨਿਰਪੱਖ, ਸਾਰਾ ਸੰਵਿਧਾਨ ਧਰਮ ਨਿਰਪੱਖ, ਸਾਡਾ ਸੰਵਿਧਾਨ ਵੀ ਧਰਮ ਨਿਰਪੱਖ ਹੈ, ਸਾਡਾ ਦੇਸ਼ ਧਰਮ ਨਿਰਪੱਖ ਹੈ, ਔਰ ਸਾਡਾ ਸੰਵਿਧਾਨ ਸਾਨੂੰ ਇਜਾਜ਼ਤ ਦਿੰਦਾ ਕਿ ਜਿਹੜੀਆਂ ਚੀਜ਼ਾਂ ਸਾਨੂੰ ਨਹੀਂ ਪਸੰਦ ਹੈਗੀਆਂ ਅਸੀਂ ਉਹਦੇ ਖਿਲਾਫ ਆਪਣੇ ਫਰੀਡਮ ਆਪਣੇ ਐਕਸਪ੍ਰੈਸ਼ਨ ਦੇ ਸਕੀਏ ਆਪਣੀ, ਔਰ ਸਾਨੂੰ ਆਜ਼ਾਦੀ ਹੈ ਸਾਡੀ ਬੋਲਣ ਦੇ ਲਈ, ਤਾਂ ਕਿ ਅਸੀਂ ਦੱਸ ਸਕੀਏ ਕਿ ਸਾਨੂੰ ਚੀਜ਼ ਪਸੰਦ ਹੈ ਚੀਜ਼ ਸਾਨੂੰ ਨਹੀਂ ਪਸੰਦ ਹੈ। ਔਰ ਉਸੇ ਦੇ ਤਹਿਤ ਤੁਹਾਡੇ ਮਾਧਿਅਮ ਰਾਹੀਂ ਅਸੀਂ PM ਸਾਹਿਬ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਰ ਜਦੋਂ ਆਵਾਮ ਹੀ ਖੁਸ਼ ਨਹੀਂ ਹੈ ਤਾਂ ਅਸੀਂ ਅਜਿਹੇ ਕਾਨੂੰਨ ਲੈ ਕੇ ਕੀ ਕਰਨਾ, ਅਗਰ ਅਸੀਂ ਆਪਣੇ ਦੇਸ਼ ਦੇ ਲੋਕਾਂ ਨੂੰ ਨਹੀਂ ਖੁਸ਼ ਰੱਖ ਪਾ ਰਹੇ। ਜਿਹੜਾ ਆਵਾਮ ਹੈ, ਜਿਹੜਾ ਰਾਜਾ ਹੁੰਦਾ, ਉਹ ਪੂਰੀ ਆਵਾਮ ਦਾ ਰਾਜਾ ਹੁੰਦਾ, ਨਾ ਕਿ ਕਿਸੇ ਇੱਕ ਫਿਰਕੇ ਦਾ ਰਾਜਾ ਹੁੰਦਾ। ਅਗਰ ਅੱਜ ਅਸੀਂ ਕਾਰਪੋਰੇਟ ਵਰਲਡ ਦੇ ਜਿਹੜੇ ਲੋਕ ਨੇ, ਅੱਜ ਉਹਨਾਂ ਨੂੰ ਖੁਸ਼ ਕਰਨ ਦੇ ਲਈ ਅਸੀਂ ਆਪਣੀ ਆਵਾਮ ਨੂੰ ਨਾਰਾਜ਼ ਕਰ ਰਹੇ ਹਾਂ, ਉਹਨਾਂ ਨੂੰ ਨਿਰਾਸ਼ ਕਰ ਰਹੇ ਹਾਂ, ਤਾਂ ਇਹ ਜ਼ਿਆਦਤੀ ਆਵਾਮ ਦੇ ਨਾਲ। ਜਿਸ ਤਰ੍ਹਾਂ ਕਿਹਾ ਜਾਂਦਾ, ਤੁਸੀਂ ਗੱਲ ਕੀਤੀ ਸਬਜ਼ੀ ਮੰਡੀ ਮਲੇਰਕੋਟਲਾ ਦੀ, ਸਬਜ਼ੀਆਂ ਤੇ MSP ਨਹੀਂ ਹੈ ਤਾਂ ਇੱਥੇ ਕਿਸਾਨਾਂ ਨੂੰ ਉੱਥੇ ਜਿੱਥੇ ਹੁਣ ਇਹ MSP ਦੋ ਫਸਲਾਂ ਜਿਹੜੀਆਂ ਕਣਕ ਤੇ ਝੋਨੇ ਤੋਂ ਖਤਮ ਕਰ, ਤਾਂ ਉੱਥੇ ਕਿਸਾਨਾਂ ਨੂੰ ਤੁਹਾਨੂੰ ਦਿੱਕਤ ਤਾਂ ਪੇਸ਼ ਪਹਿਲਾਂ ਤੋਂ ਹੀ ਆਉਂਦੀ ਹੋਊਗੀ ਹੈ ਵੀ ਸਬਜ਼ੀ ਤੇ ਰੇਟ ਜਿਹੜੇ ਹੈ, ਕਦੇ ਜਦੋਂ ਕਿਸਾਨ ਜ਼ਿਆਦਾ ਬੀਜ ਲੈਂਦਾ ਤਾਂ ਉਹਦੇ ਫਸਲ ਦੇ ਰੇਟ ਡਿੱਗ ਜਾਂਦੇ ਆ, ਇਸ ਦੇ ਬਾਰੇ ਵੀ ਥੋੜ੍ਹਾ ਜਾਣਕਾਰੀ। ਸੈਂਟਰ ਦੇ ਵਿੱਚੋਂ ਪਹਿਲਾਂ ਡਿਕਲੇਅਰ ਸੀਗਾ ਕਿ MSP ਹਰ ਫਸਲ ਦੇ ਉੱਤੇ ਇੱਕ ਫਿਕਸ ਪ੍ਰਾਈਜ਼ ਅਸੀਂ ਕਹਿ ਰਹੇ ਹਾਂ ਕਿ ਕਿਸਾਨ ਦੀ ਫਸਲ ਦਾ ਜਿਹੜਾ ਮੁੱਲ ਆ ਨਿਰਧਾਰਤ ਹੋਣਾ ਚਾਹੀਦਾ, ਸਿਰਫ ਦੋ ਫਸਲਾਂ ਦਾ ਹੀ ਨਹੀਂ ਬਲਕਿ ਕਿਸਾਨ ਦੀਆਂ ਸਾਰੀਆਂ ਫਸਲਾਂ ਦਾ, ਕਿਉਂਕਿ ਸੀਜ਼ਨਲ ਕੁਛ ਐਸੀਆਂ ਫਸਲਾਂ ਹੁੰਦੀਆਂ ਨੇ ਜਿਹੜੀਆਂ ਰੁੱਲ ਜਾਂਦੀਆਂ ਨੇ ਕਿਸਾਨਾਂ ਦੀਆਂ ਜਦੋਂ ਬਹੁਤ ਹੀ ਜ਼ਿਆਦਾ ਤਦਾਦ ਦੇ ਵਿੱਚ ਉਹਨਾਂ ਦੀ ਪੈਦਾਵਾਰ ਹੋ ਜਾਂਦੀ ਹੈ। ਅਸੀਂ ਉਹਨਾਂ ਲਈ ਵੀ ਮੰਗ ਕਰ ਰਹੇ ਹਾਂ ਕਿ ਉਹਨਾਂ ਨੂੰ MSP ਦੇ ਅੰਦਰ ਉਹਨਾਂ ਦਾ ਇੱਕ ਰੇਟ ਫਿਕਸ ਕੀਤਾ ਜਾਵੇ, ਤਾਂ ਕਿ ਕਿਰਤੀ ਕਿਸਾਨ ਤੇ ਮਜ਼ਦੂਰ ਜਿਹੜੇ ਮਿਹਨਤ ਕਰਦੇ ਨੇ ਉਹਨਾਂ ਨੂੰ ਆਪਣਾ ਬਣਦਾ ਮੁੱਲ ਮਿਲ ਸਕੇ। ਬਹੁਤ ਬਹੁਤ ਧੰਨਵਾਦ ਜੀ।